ਅਗਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਪਹਿਲਾਂ ਜਿਸ ਤਰੀਕਾ ਦਾ ਰਿਸਪੋਂਸ ਮਿਲਦਾ ਰਿਹਾ ਲੋਕਾਂ ਨੂੰ, ਲੋਕਾਂ ਦੇ ਵੱਲੋਂ, ਉਹ ਵਧੀਆ ਸੀ, ਪਰ ਬਾਅਦ ਵਿੱਚ ਕਿਤੇ ਨਾ ਕਿਤੇ ਆ ਕੇ ਆਮ ਆਦਮੀ ਪਾਰਟੀ ਆਪਣਾ ਵਜੂਦ ਖੋਂਦੀ ਦਿਖਾਈ ਦਿੱਤੀ ਪੰਜਾਬ ਦੇ ਵਿੱਚ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਵੀ ਕੋਈ ਐਡਾ ਵਧੀਆ ਅਸਰ ਨਹੀਂ ਰਿਹਾ ਉਹਨਾਂ ਦਾ, ਅਤੇ ਜਿਹੜੇ ਵਿਧਾਨ ਸਭਾ ਚੋਣਾਂ ਆਈਆਂ ਉਹ 'ਤੇ ਵੀ ਕੋਈ ਐਡਾ ਵਧੀਆ ਅਸਰ ਨਹੀਂ ਰਿਹਾ। ਤੁਹਾਨੂੰ ਲੱਗਦਾ ਕਿ ਹੁਣ ਉਹ ਪਾਰਟੀ ਦੇ ਵਿੱਚ ਤੁਸੀਂ ਇਸ ਤਰ੍ਹਾਂ ਚੋਣ ਲੜਨ ਜਾ ਰਹੇ ਤਾਂ ਆਪਣੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਆਪਣਾ ਵਜੂਦ ਕਾਇਮ ਕਰ ਸਕੇਗੀ ਇਹਨਾਂ ਚੋਣਾਂ ਦੇ ਵਿੱਚ? ਵੇਖੋ ਜੀ, ਜੇ ਪਾਰਟੀ ਦੇ ਵਜੂਦ ਦੀ ਗੱਲ ਕਰੀਏ ਤਾਂ ਮੇਰੀ ਸਮਝ ਦੇ ਮੁਤਾਬਕ ਵਜੂਦ ਤਾਂ ਆਪਾਂ 2017 ਦੀ ਇਲੈਕਸ਼ਨ 'ਚ ਹੀ ਬਣਾਤਾ, ਕਿਉਂਕਿ ਪਾਰਟੀ ਨੇ ਅਕਾਲੀ ਦਲ ਬੜੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਰਾਜ ਕਰ ਰਹੇ ਸੀ। ਜੇ ਆਪਾਂ ਇੰਨੇ ਘੱਟ ਸਮੇਂ ਦੇ ਵਿੱਚ ਪਾਰਟੀ ਨੇ ਉਹਨਾਂ ਨੂੰ ਖੂੰਜੇ ਲਾ ਕੇ ਅਸੀਂ ਵਿਰੋਧੀ ਧਿਰ 'ਤੇ ਆ ਕੇ ਬੈਠ ਗਏ ਹਾਂ, ਅਤੇ ਮੇਰੇ ਹਿਸਾਬ ਨਾਲ ਬੜੇ ਵਧੀਆ ਰਿਜ਼ਲਟ ਸੀਗੇ। ਉਸ ਤੋਂ ਬਾਅਦ ਪਾਰਟੀ 'ਚ ਕਈ ਸਮੀਕਰਨ ਆਏ, ਕਈ ਤਰ੍ਹਾਂ ਦੇ ਲੀਡਰ ਸੀਗੇ ਜਿਹੜੇ ਪਾਰਟੀ ਨੂੰ ਛੱਡ ਕੇ ਚਲੇ ਗਏ, ਉਹਦੇ ਨਾਲ ਲੋਕਾਂ 'ਚ ਇਹ ਆ ਕਿ ਸ਼ਾਇਦ ਪਾਰਟੀ ਖਿਲਰ ਗਈ ਹੈ, ਪਰ ਸਾਡੇ ਵਲੰਟੀਅਰ ਅੱਜ ਵੀ ਉੱਥੇ ਹੀ ਕਾਇਮ ਨੇ। ਉਹ ਲੀਡਰ ਉਹੀ ਗਏ ਨੇ ਜਿਹੜੇ ਸਿਰਫ ਕੁਰਸੀ ਦੇ ਲਾਲਚੀ ਸੀਗੇ, ਕੁਰਸੀ ਨੂੰ ਵੇਖਣਾ ਚਾਹੁੰਦੇ ਸੀਗੇ, ਪਰ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸ਼ੁਰੂ ਤੋਂ ਲੈ ਕੇ ਅੱਜ ਤੱਕ ਜੁੜੇ ਨੇ, ਸਾਡੀ ਗਰਾਊਂਡ ਜਿਹੜੀ ਆ ਅਜੇ ਵੀ ਉੱਥੇ ਹੀ ਆ, ਅਤੇ ਉਹ ਗਰਾਊਂਡ ਦਾ ਹੀ ਅਸੀਂ ਫਾਇਦਾ ਲਵਾਂਗੇ, ਔਰ ਇਹ ਇਲੈਕਸ਼ਨ ਦਾ ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਰਹੇਗਾ। ਔਰ ਅਸੀਂ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚੋਂ ਕੀ ਪੰਜਾਬ ਦੇ ਵਿੱਚੋਂ ਸੀਟਾਂ ਕੱਢ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ। ਕਈ ਅਹਿਮ ਪਾਰਟੀਆਂ ਤੁਹਾਡੇ ਸਾਹਮਣੇ ਰਹਿਣਗੀਆਂ ਅਤੇ ਉਹਨਾਂ ਨੇ ਆਪਣੇ ਧੁਨੰਦਰ ਵੀ ਉਤਾਰਨਗੀਆਂ ਤੁਹਾਡੇ ਸਾਹਮਣੇ ਮੈਦਾਨ ਦੇ ਵਿੱਚ, ਕਿਸ ਤਰ੍ਹਾਂ ਹੈਂਡਲ ਕੀਤਾ ਜਾਏਗਾ ਤੁਹਾਡੇ ਵੱਲੋਂ ਉਹਨਾਂ ਧੁਨੰਦਰਾਂ ਨੂੰ, ਕਿਉਂਕਿ ਵੱਡੀਆਂ ਪਾਰਟੀਆਂ ਨੇ, ਵੱਡੇ ਨਾਂ ਨੇ ਅਤੇ ਵੱਡੇ ਹੀ ਉਹਨਾਂ ਦੇ ਉਮੀਦਵਾਰ ਹੋਣਗੇ, ਅਤੇ ਤੁਸੀਂ ਪਹਿਲੀ ਵਾਰ ਲੜਨ ਜਾ ਰਹੇ ਹੋ ਇੱਥੋਂ ਇਹ ਚੋਣ ਆਮ ਆਦਮੀ ਪਾਰਟੀ ਦੇ ਵੱਲੋਂ, ਤਾਂ ਕਿਸ ਤਰ੍ਹਾਂ ਉਹਨਾਂ ਨੂੰ ਹੈਂਡਲ ਕਰੋਗੇ, ਕੀ ਕੁਛ ਰਹੇਗਾ ਤੁਹਾਡੇ ਸਾਹਮਣੇ, ਕਿਸ ਤਰ੍ਹਾਂ ਲੋਕਾਂ ਨੂੰ ਨਾਲ ਲੈ ਕੇ ਚੱਲੋਗੇ? ਵੇਖੋ ਜੀ, ਜਿਹੜੇ ਇਹਨਾਂ ਦੇ ਦੋਵਾਂ ਪਾਰਟੀਆਂ ਨੇ ਜਿਹੜੇ ਵੀ ਉਮੀਦਵਾਰ ਹੋਣਗੇ, ਜੋ ਸੁਣਨ 'ਚ ਆ ਅਜੇ ਤੱਕ ਇਹਨਾਂ ਨੇ ਫਾਈਨਲ ਨਹੀਂ ਕੀਤੇ ਕਿ ਬੀਜੇਪੀ ਕਿਸੇ ਸੈਲੀਬ੍ਰਿਟੀ ਨੂੰ ਲੈ ਰਹੀ ਹੈ, ਅਤੇ ਜਿਹੜੀ ਆ ਕਾਂਗਰਸ ਆ ਸੁਨੀਲ ਜਾਖੜ ਨੂੰ ਦੁਬਾਰਾ ਮੌਕਾ ਦੇ ਰਹੀ ਹੈ। ਸੋ ਸੁਨੀਲ ਜਾਖੜ ਜੀ ਦਾ ਜੋ ਮਾਹੌਲ ਆ, 17 ਦੀ ਇਲੈਕਸ਼ਨ ਜਿੱਤ ਕੇ, ਜਿਮੀ ਚੋਣ ਜਿੱਤ ਕੇ, ਬਾਅਦ 'ਚ ਜ਼ਿਲ੍ਹੇ ਗੁਰਦਾਸਪੁਰ ਦੇ ਲੋਕਾਂ ਦੇ ਵਿੱਚ ਵਿਚਰੇ ਨਹੀਂ, ਉਹਨਾਂ ਨੇ ਕੋਈ ਵੀ ਜ਼ਿਲ੍ਹੇ ਗੁਰਦਾਸਪੁਰ ਦੇ ਲੋਕਾਂ ਦੇ ਮੁੱਦਿਆਂ 'ਤੇ ਗੱਲ ਨਹੀਂ ਕੀਤੀ, ਉਹਨਾਂ ਨੂੰ ਪਾਰਲੀਮੈਂਟ 'ਚ ਨਹੀਂ ਉਠਾਇਆ, ਔਰ ਸਾਡੇ ਗੁਰਦਾਸਪੁਰ ਦੇ ਲੋਕ ਪੂਰੀ ਤਰ੍ਹਾਂ ਅਵੇਅਰ ਹੋ ਚੁੱਕੇ ਨੇ ਕਿ ਬਾਹਰੋਂ ਕੈਂਡੀਡੇਟ ਜਿਹੜਾ ਆਉਂਦਾ ਜਿੱਤ ਕੇ ਚਲਾ ਜਾਂਦਾ, ਬਾਅਦ 'ਚੋਂ 5 ਸਾਲ ਲੱਭਦਾ ਨਹੀਂ ਆ, ਔਰ ਸੈਲੀਬ੍ਰਿਟੀ ਅਗਰ ਬੀਜੇਪੀ ਕੋਈ ਲਾਉਂਦੀ ਹੈ ਤਾਂ ਉਹਦਾ ਮੂੰਹ ਤੋੜ ਜਵਾਬ ਲੋਕਾਂ ਨੇ ਦੇ ਦੇਣਾ, ਕਿਉਂਕਿ ਲੋਕਾਂ ਨੂੰ ਪਤਾ ਕਿ ਇਹਨਾਂ ਨੇ ਫਿਰ ਆਉਣਾ ਇਲੈਕਸ਼ਨ ਲੜਨੀ ਅਤੇ ਜਾ ਕੇ ਫਿਰ ਫਿਲਮਾਂ 'ਚ ਹੀ ਕੰਮ ਕਰਨਾ ਵਾ। ਇਹ ਆਪਣੇ ਜਿਹੜੇ ਇਹਨਾਂ ਦੇ ਜੀਵਨ ਦੇ ਵਿੱਚ ਜਿਹੜੀ ਕਲਾਕਾਰੀ ਵਾਲਾ ਵੜਿਆ ਕੀੜਾ ਉਹਦੇ 'ਚ ਹੀ ਰਹਿਣਾ ਵਾ ਕਿ ਅਸੀਂ ਸਿਰਫ ਐਕਟਿੰਗ ਹੀ ਕਰੀਏ, ਅਤੇ ਇੱਥੇ ਐਕਟਿੰਗ ਨਹੀਂ, ਪ੍ਰੈਕਟੀਕਲ ਦੀ ਲੋੜ ਆ। ਲੋਕ ਪ੍ਰੈਕਟੀਕਲ ਮੰਗਦੇ ਨੇ, ਔਰ ਆਮ ਆਦਮੀ ਪਾਰਟੀ ਦੇ ਪਹਿਲਾਂ ਵੀ ਪ੍ਰੈਕਟੀਕਲ ਕੰਮ ਕਰਕੇ ਵਿਖਾਏ ਨੇ, ਅਤੇ ਹੁਣ ਵੀ ਪ੍ਰੈਕਟੀਕਲ ਕਰਕੇ ਵਿਖਾਵਾਂਗੇ। ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲਾਂ ਕਾਂਗਰਸ ਨਾਲ ਵੀ ਗੱਠਜੋੜ ਕਰਨ ਦੇ ਜਾਂ ਜਿਹੜੀਆਂ ਗੱਲਾਂ ਸੀ ਉਹ ਚੱਲ ਰਹੀਆਂ ਸੀ, ਅਤੇ ਉਸ ਤੋਂ ਬਾਅਦ ਟਕਸਾਲੀਆਂ ਨਾਲ ਵੀ ਗੱਠਜੋੜ ਦੀ ਗੱਲ ਸਾਹਮਣੇ ਆਈ, ਪਰ ਕਿਸੇ ਨਾਲ ਹੋ ਨਹੀਂ ਪਾਇਆ, ਕੀ ਕਾਰਨ ਸਮਝਦੇ ਹੋ ਕਿਉਂ ਨਹੀਂ ਗੱਠਜੋੜ ਹੋ ਪਾਇਆ? ਵੇਖੋ ਜੀ, ਇਸ 'ਤੇ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਕਿਉਂਕਿ ਇਹ ਪਾਰਟੀ ਹਾਈਕਮਾਂਡ ਦਾ ਫੈਸਲਾ ਵਾ, ਅਸੀਂ ਤਾਂ ਇੱਕ ਵਲੰਟੀਅਰ ਹਾਂ। ਪਾਰਟੀ ਅਗਰ ਗੱਠਜੋੜ ਕਰਦੀ ਸਾਡੇ ਤਦ ਵੀ ਸਿਰ ਮੱਥੇ ਸੀਗਾ, ਨਹੀਂ ਹੋਇਆ ਅਸੀਂ ਤਦ ਵੀ ਸਿਰ ਮੱਥੇ, ਅਸੀਂ ਪਾਰਟੀ ਨਾਲ ਜੁੜੇ ਹਾਂ, ਪਾਰਟੀ ਦੀ ਵਿਚਾਰਧਾਰਾ ਨਾਲ ਜੁੜੇ ਹਾਂ, ਜੋ ਪਾਰਟੀ ਫੈਸਲਾ ਲੈਂਦੀ ਹੈ ਅਸੀਂ ਉਹ ਪਾਰਟੀ ਦੇ ਫੈਸਲੇ ਦੇ ਨਾਲ ਹੀ। ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਅਗਰ ਕਿਸੇ ਨਾਲ ਗੱਠਜੋੜ ਹੁੰਦਾ ਤਾਂ ਜ਼ਿਆਦਾ ਫਾਇਦੇ 'ਚ ਰਹਿੰਦਾ ਆਮ ਆਦਮੀ ਪਾਰਟੀ, ਕਿਸੇ ਨਾਲ ਵੀ ਗੱਠਜੋੜ ਕਰਦੀ ਪੰਜਾਬ ਦੇ ਵਿੱਚ? ਵੇਖੋ ਜੀ, ਜੇ ਮੈਂ ਆਪਣਾ ਪਰਸਨਲ ਵਿਊ ਮੈਂ ਇਸ ਗੱਲ 'ਤੇ ਸੁਣਾਂ ਕਿ ਗੱਠਜੋੜ ਦੇ ਨਾਲ ਸ਼ਾਇਦ ਬੈਨੀਫਿਟ ਨਾ ਇੰਨਾ ਮਿਲਦਾ ਕਿ ਜਿੰਨਾ ਸਾਨੂੰ ਇਕੱਲਿਆਂ ਇਲੈਕਸ਼ਨ ਲੜ ਕੇ ਮਿਲੇਗਾ, ਕਿਉਂਕਿ ਲੋਕ ਇਹ ਜਾਣਦੇ ਨੇ ਕਿ ਸਿਰਫ ਆਮ ਆਦਮੀ ਪਾਰਟੀ ਹੈ ਜਿਹੜੀ ਆਮ ਲੋਕਾਂ ਦੀ ਗੱਲ ਕਰਦੀ ਹੈ, ਅਤੇ ਜਦੋਂ ਅਸੀਂ ਫਿਰ ਕਿਸੇ ਨਾਲ ਗੱਠਜੋੜ ਹੁੰਦਾ ਤਾਂ ਹੋ ਸਕਦਾ ਕਿ ਕਿਤੇ ਨਾ ਕਿਤੇ ਜਾ ਉਹ ਨੁਕਸਾਨ ਵੀ ਕਰ ਜਾਂਦਾ। ਜੋ ਮੇਰੀ ਆਪਣੀ ਵਿਚਾਰਧਾਰਾ ਮੈਂ ਤੁਹਾਡੇ ਸਾਹਮਣੇ ਦੱਸ ਰਿਹਾ, ਬਾਕੀ ਪਾਰਟੀ ਦੀ ਵਿਚਾਰਧਾਰਾ ਕੀ ਹੈ ਅਸੀਂ ਉਹਦੇ ਨਾਲ ਸਹਿਮਤ ਹਾਂ।